ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ ਤੁਸੀਂ ਸਾਰੇ? ਆਈ ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਤੰਦਰੁਸਤ ਰੱਖਣ, ਚੜ੍ਹਦੀ ਕਲਾ 'ਚ ਰੱਖਣ ਜੀ। ਮੇਰੇ ਵੱਲੋਂ ਮੇਰੀ ਪੂਰੀ ਯੂਟਿਊਬ ਫੈਮਿਲੀ ਨੂੰ ਜੀ ਹੈਪੀ ਵਿਸਾਖੀ, ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਲਓ ਜੀ, ਇੱਥੇ ਟਾਈਮ ਹੈਗਾ 3:15 ਦਾ ਟਾਈਮ ਆ, ਅਤੇ ਮੰਮੀ ਡੈਡੀ ਜੀ ਚੱਲੇ ਸੀਗੇ ਦਵਾਈ ਲੈਣ, ਅੱਜ ਮੈਡੀਸਨ ਲੈਣ ਚੱਲੇ ਸੀਗੇ। ਕਾਹਦੀ ਲੈਣ ਚੱਲੇ ਸੀ ਅੱਗੇ ਵੀਡੀਓ 'ਚ ਬਣੇ ਰਹੋ, ਦੱਸਦੇ ਹਾਂ ਜੀ ਤੁਹਾਨੂੰ ਨਾਲ ਨਾਲ। ਮੰਮੀ ਲੈਣ 'ਚ ਆਏ ਸੀ ਆਪਣੀ ਦਵਾਈ। ਲਓ ਜੀ, ਇੱਥੇ ਟਾਈਮ ਹੋ ਗਿਆ 4:15 ਦਾ ਟਾਈਮ ਆ ਜੀ। ਮੈਂ ਧਰਿਆ ਹੋਇਆ ਯੁਵਰਾਜ ਨੂੰ ਦੁੱਧ, ਕਿਉਂਕਿ ਆਉਂਦੇ ਨੇ, ਉਹਨੇ ਪਹਿਲਾਂ ਗ੍ਰਿਪਸ ਵਗੈਰਾ ਖਾ ਲਏ, ਪਾਣੀ ਪੂਣੀ ਪੀ ਲਿਆ, ਕਹਿੰਦਾ ਮੈਂ ਦੁੱਧ ਪੀਣਾ ਨਹੀਂ ਹੈਗਾ। ਤਾਂ ਕਰਕੇ ਆ ਦੇਖੋ ਜੀ, ਗ੍ਰਿਪਸ ਡੈਡੀ ਹੁਣੀ ਲੈ ਕੇ ਆਏ ਸੀਗੇ, ਅਤੇ ਸਾਰੇ ਭਾਈ ਨੇ ਨਾ ਖਰਾਬ ਦੇ ਤੇ ਉਹਨਾਂ ਨੂੰ ਸਾਰੇ ਹੀ ਨਾ। ਹੁਣ ਮੈਂ ਇਹਨਾਂ ਨੂੰ ਅਲੱਗ ਤੋਂ ਕੱਢ ਲਿਆ, ਜਿਹੜੇ ਵਿੱਚੋਂ ਚੁੱਕ ਕੇ ਸੀਗੇ ਇਹਨਾਂ ਨੂੰ ਹੁਣ ਧੋ ਕੇ ਕੱਟ ਕੇ ਆਲੇ ਦੁਆਲੇ ਜੇ ਕੁਛ ਨਿਕਲਿਆ ਤਾਂ ਆਪਾਂ ਖਾ ਲਾਂਗੇ, ਵੇਸਟ ਕਰਨੇ ਨਹੀਂ ਹੈਗੇ। ਜੇ ਨਾ ਨਿਕਲਿਆ ਤਾਂ ਦੇਖੀ ਜਾਊਗਾ ਸੱਤਾਂ ਨੂੰ, ਮੱਝਾਂ ਨੂੰ, ਕਿਉਂਕਿ ਦੇਖੋ ਆਏ ਇੰਨੇ ਮਹਿੰਗੇ ਨੇ ਪਰ ਹੈ ਬਿਲਕੁਲ ਖਰਾਬ ਨੇ। ਪਤਾ ਨਹੀਂ ਕਿਉਂ ਜਿਹੜੇ ਲਿਫਾਫੇ ਜਿਹੇ 'ਚ ਬੰਦ ਹੁੰਦੇ ਨੇ ਨਾ, ਮੋਮੀ ਕਾਗਜ਼ ਦੇ ਚੁੱਕਣੇ ਮਿਣੇ ਬਣਾਏ ਰੱਖੇ ਹੁੰਦੇ ਨੇ ਜੋਕ ਜੋਕ ਕੇ, ਉਹ ਸੀਗੇ ਜੀ। ਮੈਂ ਕਿਹਾ ਵੀ ਆਉਂਦੇ ਸਾਰ ਡੈਡੀ ਨੂੰ, ਮੈਂ ਕਿਹਾ ਡੈਡੀ ਇਹ ਤਾਂ ਖਰਾਬ ਹੁੰਦੇ ਨੇ। ਮੰਮੀ ਅਤੇ ਡੈਡੀ ਗਏ ਨੇ ਦਵਾਈ ਲੈਣ, ਮੋਢਾ ਮੰਮੀ ਦੀ ਆ ਸੱਜਾ, ਹਾਂਜੀ ਸੱਜੀ ਸਾਈਡ ਦਾ ਨਾ ਮੰਮੀ ਦਾ ਮੋਢਾ ਬਹੁਤ ਹੁੰਦਾ ਇੱਥੋਂ। ਉਹ ਪਹਿਲਾਂ ਗਏ ਸੀਗੇ ਜੀ ਇੱਧਰ ਹੱਡੀਆਂ ਵਾਲੇ ਡਾਕਟਰ ਕੋਲ, ਹੈ ਨਾ, ਉਹ ਡਾਕਟਰ ਮਿਲੇ ਨਹੀਂ ਹੈਗੇ, ਉਹ ਗਏ ਹੋਏ ਨੇ ਬਾਹਰ। ਕਈ ਵਾਰ ਜਿਵੇਂ ਬਾਹਰ ਨੂੰ ਟੂਰ 'ਤੇ ਚੱਲ ਜਾਂਦੇ ਨੇ ਡਾਕਟਰ, ਉੱਦਾਂ ਗਏ ਹੋਏ ਨੇ, ਉੱਥੋਂ ਵਾਪਸ ਆ ਗਏ। ਅਤੇ ਹੁਣ ਗਏ ਨੇ ਇੱਥੇ ਆਪਣੇ ਕੋਲ ਡਾਕਟਰ ਹੈਗਾ ਪਿੰਡ ਬਰਵਾਲੀ, ਹੈ ਨਾ, ਉੱਥੇ ਫਿਜ਼ੀਓਥਰਾਪੀਆਂ ਕਰਦਾ ਡਾਕਟਰ, ਉੱਥੋਂ ਗਏ ਨੇ ਜੀ। ਹੁਣ ਉੱਥੋਂ ਮੈਂ ਕਿਹਾ ਵੀ ਚਲੋ ਫਿਜ਼ੀਓਥਰਾਪੀ ਕਰਾ ਕੇ ਦੇਖ ਲਓ, ਹੈ ਨਾ। ਪਹਿਲਾਂ ਗਏ ਸੀ ਇੰਜੈਕਸ਼ਨ ਲਗਾਉਣ, ਜਿਹੜਾ ਵਿੱਚ ਜਿੱਥੇ ਜਿਹੜਾ ਪੁਆਇੰਟ ਦਰਦ ਕਰਦਾ ਹੁੰਦਾ ਉਹਦੇ ਵਿੱਚ ਇੰਜੈਕਸ਼ਨ ਲੱਗਦਾ ਹੈ, ਉਹ ਮੈਂ ਵੀ ਲਵਾਇਆ ਸੀਗਾ, ਹੋ ਗਏ ਮੈਨੂੰ 3-4 ਸਾਲ ਹੋ ਗਏ। ਮੇਰੀ ਕੂਣੀ ਤੋਂ ਬਹੁਤ ਇੱਥੋਂ ਕਰਦਾ ਹੁੰਦਾ ਸੀ, ਆਹ ਕੂਣੀ ਆ ਜਿਹੜੀ ਇੱਥੋਂ ਬਹੁਤ ਦਰਦ ਕਰਦੀ ਹੁੰਦੀ ਸੀ ਬਾਹਰ, ਜਿਵੇਂ ਪੋਚਾ ਲਾਉਣਾ, ਕੱਪੜੇ ਧੋਣੇ ਜਾਂ ਪ੍ਰੈਸ ਵਗੈਰਾ ਕਰਨੀ, ਝਾੜੂ ਲਾਉਣਾ ਸੱਜੇ ਹੱਥ ਦੀ ਬਾਹਰ ਆ, ਤਾਂ ਮੈਨੂੰ ਬਹੁਤ ਪ੍ਰੋਬਲਮ ਆਉਂਦੀ ਹੁੰਦੀ ਸੀ। ਪਰ ਮੈਂ ਤਾਂ ਜਿੱਦਾਂ ਇੰਜੈਕਸ਼ਨ ਲਵਾਇਆ ਠੀਕ ਆ ਜੀ, ਪਰ ਪੇਨ ਬਹੁਤ ਹੁੰਦੀ ਹੈ, 2-3 ਦਿਨ ਮੇਰੀ ਬਾਂਹ ਬਿਲਕੁਲ ਨਹੀਂ ਸੀ। ਅਤੇ ਆਹ ਦੇਖੋ ਜੀ, ਯੁਵਰਾਜ ਦੇ ਦੁੱਧ ਨੂੰ ਆਪਾਂ ਉਬਾਲ ਦੇਤਾ, ਨਹੀਂ ਰੱਖਾਂਗੇ। ਦਾਲ ਅੱਜ ਆਪਾਂ ਸਿੰਪਲ ਜੀ, ਬਸ ਮੈਂ ਮੂੰਗੀ ਦੀ ਦਾਲ ਧਰਨੀ ਆ, ਕਾਲੀ ਦਾਲ, ਹੋਰ ਕੁਛ ਨਹੀਂ ਬਣਾਉਣਾ ਹੈਗਾ। ਚਟਨੀ ਮੇਰੀ ਸਿਹਤ ਦੀ ਟੁੱਟੀ ਹੋਈ ਹੈ ਧਨੀਏ ਦੀ, ਕਿਉਂਕਿ ਸਵੇਰੇ ਦਾਲ ਸਬਜ਼ੀ ਹੈ ਨਹੀਂ ਸੀ ਕੋਈ। ਭਿੰਡੀਆਂ ਜਿਹੜੀਆਂ ਮੈਂ ਰਾਤ ਬਣਾਈਆਂ ਸੀ ਉਹ ਜਦੇ ਜਦੇ ਰਾਤ ਰਾਤ ਖਤਮ ਹੋ ਗਈਆਂ ਅਤੇ ਟਿਫਨ 'ਚ ਪੈ ਗਈਆਂ, ਅਤੇ ਸਵੇਰੇ ਅਸੀਂ ਉਹ ਕੁੱਟ ਲਈ ਸੀਗੀ ਚਟਨੀ, ਧਨੀਏ ਦੀ ਚਟਨੀ ਕੁੱਟ ਕੇ ਮੈਂ ਮੰਮੀ ਡੈਡੀ ਜੀ ਨੇ ਰੋਟੀ ਖਾ ਲਈ ਸੀਗੀ। ਅਤੇ ਆਹ ਕੱਪੜੇ ਧੋਤੇ ਸੀ ਜਿਹੜੇ, ਇਹਨਾਂ ਨੂੰ ਸਮੇਟਣ ਲੱਗ ਗਈਆਂ ਹੁਣ, ਬਸ ਮੈਂ ਇਹ ਤਹਿ ਲਾਉਣੇ ਨੇ, ਧੋਤੇ ਪਏ ਨੇ ਸੁੱਕ ਗਏ ਸਾਰੇ, ਬਸ ਹੁਣ ਤਹਿ ਲਾ ਕੇ ਇਹਨਾਂ ਨੂੰ ਟਿਕਾਣੇ 'ਤੇ ਲਾਉਂਦੀ ਹਾਂ। ਅਤੇ ਜਿਹੜੀ ਆਹ ਬੈੱਡਸ਼ੀਟ ਮੈਂ ਧੋਤੀ ਨਾ, ਇਹ ਜਿਹੜੀ ਉੱਥੇ ਰੂਮ 'ਚ ਆਪਣੇ 'ਚ ਗ੍ਰੀਨ ਜੀ ਆਹ ਵਿਛਾਈ ਹੋਈ ਸੀ, ਇਹ ਸੁੰਗੜ ਗਈ ਥੋੜ੍ਹੀ ਥੋੜ੍ਹੀ ਨਾ, ਪਤਾ ਨਹੀਂ ਤਾਂ ਸਿਲਕੀ ਸੀਗੀ ਜੀ, ਮੈਨੂੰ ਪਤਾ ਵੀ ਨਹੀਂ ਸੀਗੀ ਵੀ ਡਰਾਈ ਕਲੀਨ ਵਗੈਰਾ ਕਰਵਾਉਣੀ ਆ ਜਾਂ ਕਿਵੇਂ, ਕਿਉਂਕਿ ਤੁਹਾਨੂੰ ਦੱਸਿਆ ਕਾਫੀ ਚਿਰ ਦੀ ਸੀਗੀ ਇਹ, ਹੈ ਨਾ, ਵੀ ਇਹ ਇੰਨਾ ਛੋਟੀ ਹੋ ਗਈ। ਹੁਣ ਦੇਖਦੀ ਹਾਂ ਜੀ, ਮੈਂ ਵਿਛਾਈ ਤਾਂ ਦੁਬਾਰਾ ਨਹੀਂ ਹੈਗੀ, ਕਿਉਂਕਿ ਹੁਣ ਇਹ ਮੋਟੀ ਲੱਗਦੀ ਆ, ਹੈ ਨਾ, ਬੈੱਡ 'ਤੇ ਵਿਛਾਉਣ ਨੂੰ। ਹੁਣ ਤਾਂ ਇਹਨੂੰ ਇੱਦਾਂ ਹੀ ਫਿਲਹਾਲ ਧੋ ਕੇ ਆਪਾਂ ਧੋਤੀ ਤਾਂ ਇੱਦਾਂ ਹੀ ਰੱਖ ਦੇਣਾ, ਫਿਰ ਦੇਖੂੰਗੀ ਨੈਕਸਟ ਈਅਰ ਜਾਂ ਠੰਡ 'ਚ ਕੱਢਾਂਗੇ ਵੀ ਕਿਵੇਂ ਆ। ਨਹੀਂ ਆਪਾਂ ਥੋੜ੍ਹੀ ਜਿਹੀ ਦੁਬਾਰਾ ਇਹਨੂੰ ਗਿੱਲੀ ਜਿਹੀ ਕਰਕੇ ਫਿਰ ਪ੍ਰੈੱਸ ਵਾਲੇ ਭਾਈ ਤੋਂ ਕੋਲੇ ਵਾਲੀ ਪ੍ਰੈੱਸ ਕਰਾ ਕੇ ਦੇਖੂੰਗੀ ਵੀ ਜੋ ਉਹਦੇ ਨਾਲ ਠੀਕ ਰਹੇਗੀ, ਹੈ ਨਾ। ਅਤੇ ਲਓ ਜੀ, ਹੁਣ ਲੱਗਦੇ ਆਪਾਂ ਤਹਿ ਲਾਉਣ, ਦੁੱਧ ਬਣ ਗਿਆ, ਇੰਨੇ ਠੰਡਾ ਹੋ ਜਾਵੇ, ਫਿਰ ਠੰਡਾ ਹੋਇਆ ਹੋਇਆ ਨੂੰ ਦਿੰਦੀ ਟਟੀਰੀ ਬੋਲਦੀ ਆ ਮੰਮੀ, ਹੈ ਨਾ, ਟਟੀਰੀ ਬੋਲਦੀ ਆ। ਲਓ ਜੀ, ਮੰਮੀ ਦਵਾਈ ਲੈ ਕੇ ਆ ਗਏ ਸੀਗੇ ਵਾਪਸ,
ਤੇ ਡਾਕਟਰ ਨੇ ਉਹ ਲਾਤੀਆਂ ਮਸ਼ੀਨਾਂ ਜੀਆਂ, ਕੁਛ ਕਿਹਾ ਤਾਂ ਨਹੀਂ ਮੰਮੀ? ਹੈਂ, ਪਰਸੋਂ? ਹੁਣ ਠੀਕ ਲੱਗਦਾ? ਇੰਨੀ ਛੇਰ ਤਾਂ ਕੀ ਪਤਾ, ਮੱਖੀਆਂ ਕਿੰਨੀਆਂ ਨੇ? ਮੱਖੀਆਂ ਇੰਨੀਆਂ ਜ਼ਿਆਦਾ ਹੋਈਆਂ ਪਈਆਂ। ਡੈਡੀ ਜੀ ਚਲੇ ਗਏ ਖੇਤ ਨੂੰ ਅਤੇ ਧਾਰ ਦੀ ਰੋਟੀ ਲਾ ਗਏ। ਉਹ ਮੇਰੀ ਕਹਿੰਦਾ ਆਪਣੀ ਚੋ ਲਿਓ ਤੁਸੀਂ ਹੁਣ। ਉਹਨਾਂ ਨੇ ਕੁਛ ਕਰਨਾ ਸੀ ਮੇਰੇ ਡੈਡੀ ਨੇ ਕੁਛ? ਅੱਛਾ ਸੱਚ, ਹਾਂ ਹਰਾ ਵੱਢਣਾ ਸੀਗਾ ਜੀ 3:15, 3:15 ਨਹੀਂ ਫਿਰ ਹਰੇ ਟਾਈਮ ਡਾਕਟਰ ਦੇ ਉੱਧਰ ਨੂੰ ਚਲੇ ਗਏ ਸੀਗੇ ਡਾਕਟਰ ਕੋਲ ਨੂੰ, ਠੀਕ ਆ। ਅਤੇ ਹਰਾ ਨਹੀਂ ਡੈਡੀ ਜੀ, 3:30, 3:30 ਸ਼ਾਮ ਨੂੰ ਵੱਢੇ ਆਉਂਦੇ ਹੁੰਦੇ ਨੇ। ਅਸੀਂ ਕਹਿੰਦੇ ਵੀ ਹੁੰਦੇ ਹਾਂ ਵੀ ਧੁੱਪ ਬਹੁਤ ਹੁੰਦੀ ਹੈ, ਪਰ ਡੈਡੀ ਜੀ ਦੀ ਆਦਤ ਤਾਂ ਬਣੀ ਹੋਈ ਹੈ ਜੀ ਉਹੀ। ਉਹ 3:00 ਘਰੋਂ ਜਾਂਦੇ ਹੁੰਦੇ ਨੇ ਅਤੇ ਚਾਹੇ ਉੱਥੇ ਬਹਿ ਖੜ ਜਾਂਦੇ ਹੁਣ, ਆਪਣਾ ਹੌਲੀ ਹੌਲੀ ਉਹ ਕਰ ਲੈਂਦੇ ਨੇ। ਅਤੇ ਮੰਮੀ ਧਰ ਦੀ ਤਿਆਰੀ ਕਰਨ ਲੱਗੀ ਹੈ। ਅਤੇ ਆਪਣਾ ਨਾ ਇੱਕ ਘਰ ਦਾ ਮੈਂਬਰ ਜਾ ਰਿਹਾ ਹੁਣ ਘਰੋਂ, ਥੋੜ੍ਹੇ ਕੁ ਦਿਨ ਦਾ ਹੀ, 2 ਕੁ ਦਿਨ ਦਾ ਹੀ ਮਹਿਮਾਨ ਆ। ਉਹ ਹੈਗੀ ਹੈ ਜੀ ਆਪਣੀ ਆ ਮੱਝ ਲੜਾਕੀ, 2 ਦਿਨ ਦੀ ਹੋਈ ਆ ਬਸ, 2 ਦਿਨ ਬਾਅਦ ਇਹਨੇ ਚਲੇ ਜਾਣਾ ਹੈ। ਇਹਨੂੰ ਆਪਾਂ ਜੀ ਵੇਚ ਤੱਜ, ਅਤੇ ਜਿਹੜੇ ਉਹ ਗਲੀ 'ਚ ਫਿਰਦੇ ਹੁੰਦੇ ਨੇ ਕੀ ਹੋਕਾ ਦਿੰਦੇ ਕੱਟੇ ਵਾਲੇ, ਹੈ ਮੰਮੀ ਕੱਟੇ ਵਾਲੇ, ਕੱਟੇ ਵਾਲੇ ਦੇ ਵਿੱਚ ਜੀ। ਫੋਨ ਆ ਗਿਆ ਸੀਗਾ ਕਿਸੇ ਦਾ, ਤਾਂ ਕਰਕੇ ਆਪਾਂ ਨੂੰ ਵੀਡੀਓ ਰੋਕਣੀ ਪਈ ਸੀਗੀ। ਅਤੇ ਇਹ ਆਪਾਂ ਕੱਟੇ ਵਾਲਿਆਂ ਨੂੰ ਜਿਵੇਂ ਤੁਹਾਨੂੰ ਦੱਸਿਆ ਮੈਂ ਵੇਚਤੀ ਜੀ। ਕੱਟੇ ਵਾਲੇ ਤਾਂ ਵੱਢਦੇ ਹੀ ਹੁੰਦੇ ਨੇ, ਰੱਖਣੀ ਤਾਂ ਵਿਚਾਰੀ ਨੂੰ ਹੈ ਨਹੀਂ ਹੁਣ ਕਿਸੇ ਨੇ, ਹੈ ਨਾ। ਆਪਣੇ ਘਰ 2 ਕੁ ਦਿਨ ਦੀ ਮਹਿਮਾਨ ਆ, ਹੁਣ ਦੁਨੀਆਂ 'ਤੇ ਪਤਾ ਨਹੀਂ ਕਿੰਨੇ ਕੁ ਦਿਨ ਦੀ ਮਹਿਮਾਨ ਆ ਇਹ। ਜੂਬੀਨ ਤਾਂ ਇੰਨਾ ਉਹ ਲੱਗਿਆ ਪਿਆ ਜਿੱਦਾਂ ਉਹਨੂੰ ਮੈਂ ਦੱਸਤਾ ਵੀ ਉਹ ਆ, ਅਤੇ ਉਹਨੂੰ ਤਾਂ ਇੰਨਾ ਪਛਤਾਵਾ ਹੋਇਆ ਪਿਆ, ਹਾਏ ਮੰਮਾ ਇਹਨੂੰ ਵੱਢ ਦੇਣਗੇ, ਇਹਨੂੰ ਐਂ ਕਰ ਦੇਣਗੇ। ਮੈਂ ਕਿਹਾ ਪਤਾ ਨਹੀਂ, ਖਬਰ ਰੱਖਣੀ ਹੋਵੇ ਮੰਮੀ, ਕੀ ਪਤਾ ਕਿਸੇ ਨੇ। ਹਾਂ, ਪਰ ਨਾ ਤਾਂ ਦੇਖੋ ਜੀ ਨਵੇਂ ਦੁੱਧ ਆ, ਹੈ ਨਾ, ਨਾ ਇਹ ਦੁੱਧ ਹੀ ਦਿੰਦੀ ਆ ਹੁਣ ਭੋਰਾ ਵੀ, ਬਿਲਕੁਲ ਵੀ ਜਿੱਦੀ ਬਿਮਾਰ ਹੋਈ ਆ ਨਾ ਦੁੱਧ ਦਿੰਦੀ ਆ, ਨਾ ਨਵੇਂ ਦੁੱਧ ਕੁਛ ਨਹੀਂ ਹੈਗੀ। ਅਤੇ ਮੱਛਰ ਇੰਨਾ ਬਹਿੰਦਾ ਪੀਲੇ ਸੂਟ ਦੇ ਉੱਤੇ, ਹੁਣ ਇਹ ਵੀ ਨਹੀਂ ਪਾ ਹੋਇਆ ਕਰਨਾ ਗਾਹਾਂ ਗਾਹਾਂ, ਬਹੁਤ ਜ਼ਿਆਦਾ ਮੱਛਰ ਬਹਿੰਦਾ। ਅਤੇ ਆਹ ਕਣਕ ਕੱਢ ਕੇ ਰੱਖੀ ਸੀ ਆਪਾਂ ਜੀ, ਇਹਦੇ ਵਿੱਚ ਸੁਸਰੀ ਬਹੁਤ ਆ। ਆਹ ਦੇਖੋ ਮਰ ਮਰਨ ਕੇ ਨਾ ਧੁੱਪਾਂ 'ਚ ਢੇਰ ਲੱਗ ਗਏ ਇਹਦੇ ਵਿੱਚ, ਧਰਤੀ 'ਤੇ ਵੀ ਆਹ ਦੇਖੋ ਇੱਥੇ ਦਿਖਦੀ ਹੋਊ ਆ, ਕਾਲੀ ਕਾਲੀ ਕਿੰਨੀ ਹੋਈ ਹੋਈ ਆ, ਹੁਣ ਵੀ ਫਿਰਦੀ ਹੈ ਜਿਉਂ ਦੀ ਜਿਉਂ, ਛਾਵਾਂ ਆ ਗਈ ਫਿਰ ਜਿਉਣ ਲੱਗ ਗਈ ਇਹ। ਉਹ ਤਾਂ ਪਕੌੜੇ ਭੱਜੇ ਪਏ ਨੇ, ਉਹ ਥੋੜ੍ਹੀ ਜਿਉਂਦੀ ਹੋਈ ਹੈ, ਆਹੋ ਪਰੇ। ਇਹ ਤਾਂ ਵਿੱਚੋਂ ਨਿਕਲੇ ਹੀ ਹੋਰ ਥੱਲੇ ਹੋਊ ਜਿਹੜੀ, ਇਹ ਤਾਂ ਮੰਮੀ ਖਾਸਾ ਹੀ ਲੱਗ ਗਿਆ ਇਹਨੂੰ। ਕਿਹੜੇ ਢੋਲ 'ਚੋਂ ਕੱਢੀ ਇਹ? ਆਓ ਜੀ, ਇਹਨੂੰ ਵੀ ਲੱਗ ਗਈ ਸੁਸਰੀ, ਤਾਂ ਫਿਰ ਇਹ ਧੋਣੀ ਆ, ਧੋਣ ਨੂੰ ਕੱਢੀ ਆ। ਲਓ ਜੀ, ਹੁਣ ਆਪਾਂ ਧਾਰ ਚੋ ਲਈਏ ਪਹਿਲਾਂ। ਧਾਰ ਚੋ ਕੇ ਫਿਰ ਮੈਂ ਦਾਲ ਬਣਾ ਕੇ ਰੱਖੇ ਸੀ, ਤੜਕੇ ਦਾ ਸਮਾਨ ਕਟਿੰਗ ਵਗੈਰਾ ਕਰਕੇ ਰੱਖ ਲਿਆ, ਫਿਰ ਕੱਟਦੇ ਆ। ਰਾਣੀ ਭੈਣ ਨੂੰ ਉਡੀਕਦੀ ਸੀ, ਅੱਜ ਆਈ ਹੋਈ ਨਹੀਂ ਹੈਗੀ ਰਾਣੀ ਨੂੰ, ਪਤਾ ਨਹੀਂ ਕੀ ਡਿੱਕਾ ਲੱਗ ਗਿਆ ਉਹ। ਹੁਣ ਤਾਂ ਨਹੀਂ, ਹੁਣ ਤਾਂ ਉਹਦਾ ਟਾਈਮ ਨਿੰਘ ਗਿਆ ਜੀ, ਕਿਉਂਕਿ 5:30-6 ਤੋਂ ਬਾਅਦ ਨਹੀਂ ਆਉਂਦੀ ਹੁੰਦੀ, ਫਿਰ ਪਹਿਲਾਂ ਪਹਿਲਾਂ ਆ ਜਾਵੇ ਹੁਣ ਨਹੀਂ ਆਉਂਦੀ ਹੈਗੀ। ਮੈਂ ਚਵਾ ਦਵਾਂ ਧਾਰ ਪਹਿਲਾਂ। ਲਓ ਜੀ, ਧਾਰ ਚਵਾ ਕੇ ਉਸ ਤੋਂ ਬਾਅਦ ਆ ਗਈ ਸੀ ਮੈਂ ਕਿਚਨ 'ਚ। ਕਿਚਨ 'ਚ ਜਾਣ ਨੂੰ ਮੈਂ ਧਾਰ ਚਵਾ ਕੇ ਹਟੀ ਜੀ, ਲਾਈਟ ਵੀ ਆ ਗਈ ਸੀ। ਅਤੇ ਲਾਈਟ ਆ ਗਈ, ਪਹਿਲਾਂ ਤਾਂ ਦੇਖੋ ਸਵੇਰ ਦੀ ਲਾਈਟ ਗਈ ਹੋਈ ਆ। ਹੁਣ ਨਾ ਹਾੜੀ ਦੇ ਦਿਨਾਂ ਕਰਕੇ ਲਾਈਟ ਕੱਟ ਲੈਂਦੇ ਨੇ, ਕਿਉਂਕਿ ਫਿਰ ਜਿਹੜੀਆਂ ਤਾਰਾਂ ਗਰਮ ਹੋ ਕੇ ਜੀ, ਹੈ ਨਾ, ਫਸਲਾਂ ਨੂੰ ਅੱਗ ਉੱਗ ਲੱਗਣ ਦਾ ਰਹਿੰਦਾ ਇਹ। ਚਲੋ ਉਹ ਤਾਂ ਵਧੀਆ ਗੱਲ ਆ, ਪਰ ਕੱਟ ਦੀ ਲੰਬੀ ਬਹੁਤ ਨੇ ਜੀ। ਇਹ ਨਹੀਂ ਕਹਿੰਦੇ ਹੈਗੇ ਵੀ ਅੱਧਾ ਘੰਟਾ ਵਿੱਚ ਹੀ ਦੇ ਦਿਆ ਕਰੀਏ, 2 ਘੰਟੇ ਕੱਟ ਲਈਏ, ਅੱਧਾ ਘੰਟਾ ਫੇਰ ਦੇ ਤੀ, ਹੈ ਨਾ, ਕਿਉਂਕਿ ਦੇਖੋ ਹਰ ਇੱਕ ਕੰਮ ਲਾਈਟ ਨਾਲ ਹੀ ਹੁੰਦਾ ਹੁਣ ਤਾਂ। ਅਤੇ ਉਸ ਤੋਂ ਬਾਅਦ ਮੈਂ ਮਲਾਈ ਕੱਢੀ ਹੋਈ ਸੀ, ਉਹਦਾ ਬਣਾਉਣਾ ਸੀ ਮੱਖਣ। ਅਤੇ ਇੱਥੇ ਮੈਂ ਤੁਸਕ ਦੇਖ ਰਹੀ ਸੀ, ਪਰ ਮੰਮੀ ਨੇ ਪਤਾ ਨਹੀਂ ਬਾਹਰੋਂ ਚੱਕ ਕੇ ਕਿਵੇਂ ਲਿਆ ਕੇ ਰੱਖਿਆ, ਚਾਹ ਵਾਲਾ ਫਰਾਈ ਪੈਨ ਉਹਦੇ ਵਿੱਚ ਫਸ ਗਿਆ, ਉਹ ਮੇਰੇ ਤੋਂ ਨਿਕਲਿਆ ਨਹੀਂ। ਹਾਰ ਹੂਰ ਕੇ ਨਾ ਮੈਂ ਫਿਰ ਜਿਹੜਾ ਆਪਣਾ ਦੂਆ ਭਾਂਡਾ ਸੀ ਹੋਰ ਸੀਗਾ, ਅਸੀਂ ਇਹਨੂੰ ਡੋਲੂ ਕਹਿੰਦੇ ਹਾਂ ਜੀ, ਪਤਾ ਨਹੀਂ ਤੁਸੀਂ ਕੀ ਕਹਿੰਦੇ, ਕੁੰਡੇ ਵਾਲੇ ਹੁੰਦੇ ਨੇ ਜਿਵੇਂ ਖੇਤ ਖੂਤ ਨੂੰ ਚਾਹ ਚੂਹ ਲੈ ਕੇ ਜਾਣੀ ਹੁੰਦੀ ਹੈ, ਉੱਦਾਂ ਦੁੱਧ।
ਅਤੇ ਉਹਦੇ ਵਿੱਚ ਫਿਰ ਮੈਂ ਕੌਲਾ ਡੇਢ ਕੌਲਾ ਜਿਹੜਾ ਮੇਰਾ ਮਲਾਈ ਦਾ ਇਕੱਠਾ ਹੋਇਆ ਹੋਇਆ ਸੀਗਾ ਉਹਦੇ ਵਿੱਚ ਪਾ ਕੇ ਮੈਂ ਕਿਹਾ ਇਹਦੇ ਵਿੱਚ ਬਣਾ ਲੈਂਦੀ ਹਾਂ ਚੱਲ, ਕਿਉਂਕਿ ਮਲਾਈ ਦੇਖੋ ਪਹਿਲਾਂ ਤਾਂ ਇਹ ਕੰਮ ਨਹੀਂ ਹੋ ਜਾਣੇ ਸੀਗੇ, 2-3 ਵਜੇ ਜਾਂ ਚਾਹ ਪੀਂਦੇ ਹੁੰਦੇ ਆਪਾਂ, ਉਸ ਤੋਂ ਬਾਅਦ ਮੈਂ ਜਦੇ ਕਰ ਲੈਂਦੀ ਹੁੰਦੀ ਹਾਂ, ਪਰ ਲਾਈਟ ਨਾ ਹੋਣ ਕਰਕੇ ਜੀ ਇਹ ਕੰਮ ਸਾਰਾ ਹੀ ਮੇਰਾ ਲੇਟ ਹੋ ਗਿਆ ਸੀ। ਫਿਰ ਹੁਣ ਸਾਰੇ ਕੰਮ ਇਕੱਠੇ ਹੋ ਗਏ ਸੀਗੇ, ਕੰਮ 'ਤੇ ਕੰਮ ਕਹਿੰਦੇ ਹੁੰਦੇ ਨੇ, ਬੁੜਕ ਗਿਆ ਸੀਗਾ ਵਿੱਚ, ਤਾਂ ਦੇਖੋ ਦਾਲ ਬਣ ਗਈ ਸੀ, ਉਹਨੂੰ ਤੜਕਾ ਲਾਉਣਾ ਸੀਗਾ ਵਿੱਚ, ਇਹ ਮਲਾਈ ਤੋਂ ਮੱਖਣ ਬਣਾਉਣਾ ਸੀ। ਫਿਰ ਮੈਂ ਸੋਚਦੀ ਸੀਗੀ ਵੀ ਅੱਜ ਦਿਨ ਸ਼ੁੱਕਰਵਾਰ ਦਾ ਵੀ ਮੈਂ ਘਿਓ ਵੀ ਗਰਮ ਕਰ ਲਵਾਂ, ਪਰ ਜੀ ਘਿਓ ਨਹੀਂ ਫਿਰ ਮੇਰੇ ਤੋਂ ਗਰਮ ਹੋਇਆ ਹੈਗਾ, ਕਿਉਂਕਿ ਐਂ ਆਟਾ ਉਟਾ ਗੁੰਨਣਾ, ਹੋਰ ਸਾਰੇ ਕੰਮ ਹੋ ਗਏ ਸੀਗੇ ਸ਼ਾਮ ਦੇ, ਵੀ ਫਿਰ ਮੈਂ ਘਿਓ ਛੱਡਤਾ। ਮੈਂ ਘਿਓ ਮੱਖਣ ਬਣਾ ਕੇ ਰੱਖ ਲਿਆ ਸੀ, ਮੈਂ ਕਿਹਾ ਫਰਿੱਜ 'ਚ ਰੱਖ ਲੈਂਦੇ ਹਾਂ, ਚੱਲ ਵੀ ਨਾਲੇ 2 ਦਿਨ ਮੱਖਣ ਖਾ ਲਾਂਗੇ ਜਿਹਨੇ ਖਾਣਾ ਹੋਊਗਾ ਦਾਲ 'ਚ ਪਾ ਕੇ, ਵੀ ਫਿਰ ਆਪਾਂ ਸੰਡੇ ਵਾਲੇ ਦਿਨ ਗਰਮ ਕਰ ਲਾਂਗੇ, ਚੱਲ ਇਹ ਵੀ ਮੰਮੀ ਕਹਿੰਦੀ ਠੀਕ ਆ। ਅਤੇ ਨਾਲ ਦੀ ਨਾਲ ਇੱਧਰ ਦੇਖੋ ਜੀ, ਮੈਂ ਗੈਸ ਕਰਤਾ ਸੀ ਸਿਮ 'ਤੇ, ਲਾਤਾ ਸੀਗਾ ਤੜਕੇ ਲਈ, ਮਤਲਬ ਹਿੰਗ ਅਤੇ ਜੀਰਾ ਪਾ ਕੇ ਤੇਲ ਕੜੇ ਤੋਂ ਬਾਅਦ ਉਹਦੇ ਵਿੱਚ ਲਸਣ ਪਾ ਕੇ ਉਹਨੂੰ ਸਿਮ 'ਤੇ ਕਰਕੇ ਛੱਡਤਾ ਸੀਗਾ, ਅਤੇ ਨਾਲ ਦੀ ਨਾਲ ਮੈਂ ਇੱਥੇ ਕਰਨ ਲੱਗ ਗਈ ਸੀਗੀ ਮੱਖਣ ਦੀ ਤਿਆਰੀ, ਕਿਉਂਕਿ ਮੈਨੂੰ ਇਹ ਸੀ ਵੀ ਲਾਈਟ ਨਾ ਫਿਰ ਚਲ ਜਾਵੇ। ਕਈ ਵਾਰ ਲਾਈਟ ਇਹੀ ਸੀ, ਪਹਿਲਾਂ ਵੀ ਆਈ ਸੀਗੀ, 10 ਮਿੰਟ ਆਈ ਜਾਨੂੰ ਫਿਰ ਭੱਜ ਗਈ। 10 ਮਿੰਟ ਦੇ ਵਿੱਚ ਵਿੱਚ ਬਸ ਮੈਂ ਬਾਲਟੀ ਭਰੀ ਸੀਗੀ ਪਾਣੀ ਦੀ, ਜਿਹੜੀ ਪੀਣ ਵਾਲੇ ਭਰਦੇ ਆ, ਜਾਂ ਟੈਂਕੀ ਭਰ ਲਈ ਸੀ, 2 ਕੰਮ ਹੋਏ ਸੀਗੇ। ਅਤੇ ਲਓ ਜੀ ਮੱਖਣ ਮੈਂ ਬਣਾ ਕੇ ਰੱਖ ਲਿਆ ਸੀ, ਮੈਂ ਕਿਹਾ ਸਾਫ਼ ਮੈਂ ਬਾਅਦ ਵਿੱਚ ਕਰਦੀ ਹਾਂ, ਵੀ ਉਹਨੂੰ ਗ੍ਰੈਂਡਰ ਨੂੰ ਵੀ ਇੰਨੇ ਸਾਫ਼ ਹੱਥਾਂ ਨਾਲ ਪਹਿਲਾਂ ਤੜਕਾ ਵੀ ਲਾ ਲਵਾਂ, ਅਤੇ ਲਸਣ ਆਪਣਾ ਬਰਾਉਨ ਹੋ ਗਿਆ ਸੀ। ਮੰਮੀ ਕੱਢੂਗੀ ਹੁਣ ਮੇਰੇ ਨਾਲ, ਵੱਧ ਜ਼ੋਰ ਮੋਢਾ ਦੁਖਦਾ ਅੱਜ, ਮਸ਼ੀਨ ਨਾਲ ਆ ਗਈ ਹੋਰ ਨਾਲ, ਹਾਂ ਬੇਤੋਂ ਵੀ ਨਿਕਲਿਆ, ਇਹ ਲੈ ਕੇ ਆਈ ਆ ਮੰਮੀ, ਨਿਕਲਿਆ ਨਿਕਲਿਆ ਮੇਰੇ ਲੱਗਦਾ ਨਿਕਲਿਆ ਨਿਕਲਿਆ ਨਹੀਂ ਨਿਕਲਿਆ ਨਿਕਲਿਆ ਲੈ ਹੈਗਾ ਹੈਗਾ ਮੇਰੇ ਨਾਲ ਵੱਧ ਜ਼ੋਰ ਆ, ਐਂ ਕਹਿ ਸੁਪਰਮੈਨ, ਹੁਣ ਨਾ ਵਸਾ ਦੀ ਫੇਰ ਉੱਪਰ ਨਾ ਰੱਖ। ਐਡ ਮੰਮੀ ਨੇ ਤੁਸਕ 'ਚੋਂ ਫਰਾਈ ਪੈਨ ਕੱਢਤਾ ਸੀ, ਮੰਮੀ ਕਹਿੰਦੀ ਲੈ ਫੜ, ਮੈਂ ਹੀ ਪਸਾਇਆ ਮੈਂ ਹੀ ਕੱਢਤਾ, ਪੂਰਾ ਜ਼ੋਰ ਲਾ ਕੇ ਮੰਮੀ ਨੇ ਹੌਲੀ ਹੌਲੀ ਹਿਲਾ ਹਿਲਾ ਕੇ ਨਾ, ਪਿਆਰ ਨਾਲ ਮੈਂ ਕਰ ਰਹੀ ਸੀ ਧੱਕਾ, ਮੰਮੀ ਨੇ ਪਿਆਰ ਨਾਲ ਹੌਲੀ ਹੌਲੀ ਕੱਢਤਾ ਸੀਗਾ। ਅਤੇ ਲਓ ਜੀ ਇੱਧਰ ਆਪਣਾ ਤੜਕਾ ਵੀ ਜਾਨੂੰ ਭੁੰਨਤਾ ਸੀਗਾ, ਮੈਂ ਸਿਮ 'ਤੇ ਹੀ ਭੁੰਨਿਆ ਸੀਗਾ ਸਾਰੇ ਹੀ, ਜਿਵੇਂ ਤੁਹਾਨੂੰ ਦੱਸਿਆ ਪਿਆਜ ਲਸਣ ਅਤੇ ਅਦਰਕ 3 ਚੀਜ਼ਾਂ ਸੀਗੀਆਂ ਜੀ। ਉਸ ਤੋਂ ਬਾਅਦ ਪਾਤਾ ਆਪਾਂ ਧਨੀਆ ਪਾਊਡਰ, ਨੂਣ ਅਤੇ ਹਲਦੀ ਪਹਿਲਾਂ ਪਈ ਹੋਈ ਸੀ, ਅਤੇ ਪਾਤੇ 2-3 ਚਮਚ ਪਾਤੇ ਮੈਂ ਮਿਰਚਾਂ ਦੇ, ਜਿਹੜੀਆਂ ਮਿੱਠੀਆਂ ਮਿਰਚਾਂ ਨੇ, ਇਹਨਾਂ ਦਾ ਨਾਮ ਹੈ ਮਿੱਠੀਆਂ ਮਿਰਚਾਂ ਦੀ ਧਰਤਾ, ਕੋਈ ਕੌੜੀਆਂ ਮਿਰਚਾਂ ਤਾਂ ਹੈ ਨਹੀਂ, ਮਿਰਚਾਂ ਕਹਿਣ ਦੇ ਤਾਂ 9 ਅਤੇ ਇਹ ਧੱਬਾ ਨੇ 1, ਕਿਉਂਕਿ ਮਿਰਚ ਦਾ ਜਾਂ ਕੰਮੇ ਨਹੀਂ ਕਰਦੀਆਂ ਹੈਗੀਆਂ, ਕਲਰ ਏ ਕਲਰ ਆ ਇਹਦੇ ਵਿੱਚ, ਸੱਚੀ ਗੱਲ ਆ, ਮਿਰਚ ਦੇ ਨਾਂ 'ਤੇ ਕਲਰ ਏ ਇਕੱਠਾ ਕਰਿਆ ਹੋਇਆ ਸਾਰਾ। ਹੁਣ ਉੱਥੋਂ ਹੀ ਟਰਾਈ ਕਰਾਂਗੇ, ਕਈ ਭੈਣਾਂ ਨੇ ਦੱਸਿਆ ਸੀ ਨਾ ਵੀ ਚੱਕੀ ਤੋਂ ਜਿੱਥੋਂ ਆਪਾਂ ਪੀਸਾਉਂਦੇ ਹਾਂ ਉੱਥੋਂ ਮਿਲ ਜਾਂਦੀਆਂ ਨੇ ਮਿਰਚਾਂ, ਹੈ ਨਾ, ਉੱਥੋਂ ਹੀ ਟਰਾਈ ਕਰੂੰ। ਮੈਂ ਡੈਡੀ ਜੀ ਨੂੰ ਕਿਹਾ ਸੀ, ਮੈਂ ਕਿਹਾ ਡੈਡੀ ਜੀ ਇੱਥੋਂ ਪਸਾਉਂਦੇ ਨੇ ਲੋਕ ਵੀ ਮਿਰਚਾਂ, ਵੀ ਉੱਥੇ ਚੱਕੀ 'ਤੇ ਕਹਿੰਦੇ ਮਿਲ ਜਾਂਦੀਆਂ ਨੇ, ਵੀ ਦੇ ਦਿੰਦੇ ਨੇ 1 ਜੇ ਆਪਾਂ ਮੁੱਲ ਲੈਣੀਆਂ ਨੇ। ਫਿਰ ਡੈਡੀ ਜੀ ਕਹਿੰਦੇ ਕੋਈ ਨਾ ਵੀ ਜਿੱਦਣ ਹੁਣ ਗਏ ਆਪਾਂ ਬਾਜ਼ਾਰ ਵੀ ਉਹ ਲਿਆ ਦੂੰ ਭਾਈ ਤੁਹਾਨੂੰ, ਹੈ ਨਾ। ਡੈਡੀ ਜੀ ਤਾਂ ਆਪ ਮਿਰਚ ਵੱਧ ਖਾ ਕੇ ਖੁਸ਼ ਨੇ ਜੀ, ਜੂਵੀ ਵੀ ਡੈਡੀ ਵੀ ਸਾਰੇ ਵੱਧੇ ਖਾ ਕੇ ਖੁਸ਼ ਨੇ। ਅਤੇ ਦਾਲ ਬਣਾਈ ਸੀ ਇੱਥੇ ਮੂੰਗੀ ਦੀ ਜੀ, ਲਓ ਜੀ ਤੜਕਾ ਭੁੰਨ ਕੇ ਆਪਾਂ ਇਹਦੇ ਵਿੱਚ ਪਾਤਾ, ਅਤੇ 1 ਸੀਟੀ ਹੁਣ ਮੈਂ ਹੋਰ ਲਵਾਉਂਗੀ, ਕਿਉਂਕਿ ਜਿਹੜਾ ਆਪਾਂ ਤੜਕਾ 1 ਪਾਉਂਦੇ ਹਾਂ ਨਾ, ਫਿਰ ਉਹਦੇ ਨਾਲ ਐਨ ਖੁਸ਼ਬੂ ਸਾਰੀ ਜਾਂ ਸੀਟੀ ਲਵਾ ਦਿੰਦੇ ਹਾਂ, ਦਾਲ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਜਾਂਦੀ ਹੈ, ਅਤੇ ਐਨ ਚੰਗੀ ਤਰ੍ਹਾਂ ਮਿਕਸ ਹੋ ਜਾਂਦੀ ਹੈ। 1 ਸੀਟੀ ਲਵਾਵਾਂਗੇ ਅਤੇ ਆਪਣੀ ਦਾਲ ਬਣ ਕੇ ਰੈਡੀ ਹੈ ਜੀ। ਨਾਲ ਦੀ ਨਾਲ ਮੈਂ ਬਸ ਇੱਥੇ ਆਪਣਾ ਆਟਾ ਵੀ ਛਾਣ ਲਿਆ ਸੀਗਾ, ਮੰਮੀ ਦੁੱਧ ਧਾਰਦਾ ਚੋ ਕੇ ਨਾ, ਦੁੱਧ ਜਿਹੜੀ ਧਾਰ ਚੋਈ ਆ ਉਹ ਆਪਣਾ ਬਾਲਟੀ 'ਚੋਂ ਦੁੱਧ ਕੱਢ ਲੈਂਦੀ ਹੁੰਦੀ ਆ, ਉਹ ਸਾਂਭ ਲੈਂਦੀ ਹੁੰਦੀ ਹੈ, ਅਤੇ ਜਿਹੜਾ ਦਹੀਂ ਲਾਉਣ ਵਾਲਾ ਹੁੰਦਾ ਜਾਂ ਮਿੱਠਾ ਪਾਉਣਾ ਜਿਹੜਾ ਰਾਤ ਨੂੰ ਆਪਾਂ ਦੁੱਧ ਪੀਣਾ, ਉਹ ਮੰਮੀ ਸਮੇਟ ਲੈਂਦੇ ਹੁੰਦੇ ਨੇ, ਇਹੋ ਜਿਹੇ 2 ਕੰਮ ਨੇ ਜਿਹੜੇ ਦੁੱਧ ਦੇ। ਅਤੇ ਇਹ ਆਪਾਂ ਜਿਹੜੇ ਹੁਣ ਬਸ ਆਟਾ ਮੈਂ ਗੁੰਨ ਕੇ ਰੱਖ ਲੂੰਗੀ, ਕੋਲੇ ਰੈਸਟ ਨੂੰ ਛੱਡ ਲੂੰਗੀ,
ਅਤੇ ਨਾਲ ਦੀ ਨਾਲ ਦੇਖੋ ਆਪਣੀ ਦਾਲ ਨੂੰ ਸੀਟੀ ਵੀ ਲੱਗ ਰਹੀਆਂ ਨੇ, ਹੈ ਨਾ, ਇਹ ਵੀ ਲਵਾ ਲੂੰਗੇ। ਅਤੇ ਯੂਵੀ ਗਰਾਊਂਡ ਗਿਆ ਸੀ ਅੱਜ, ਕਾਫੀ ਦਿਨਾਂ ਬਾਅਦ ਯੂਵੀ ਗਰਾਊਂਡ ਗਿਆ ਸੀ। ਉਹਦਾ ਦਿਲ ਕਰਦਾ ਸੀਗਾ, ਕਹਿੰਦਾ ਮੰਮਾ ਅੱਜ ਗਰਾਊਂਡ ਜਾ ਕੇ ਆਉਣਾ। ਚਲੇ ਗਿਆ ਸੀ, ਪਰ ਉਹ 5 ਵਜੇ ਹੀ, ਮੈਂ ਕਿਹਾ ਧੁੱਪ ਹਜੇ ਤਾਂ ਬਹੁਤ ਹੋਊ। ਕਹਿੰਦਾ ਨਹੀਂ ਮੰਮਾ ਧੁੱਪ ਨਹੀਂ ਹੈਗੀ, ਪਰ ਮੈਨੂੰ ਸੀਗਾ। ਗੱਲ ਉਹੀ ਹੋਈ ਆ ਕੇ ਕਹਿੰਦਾ ਬਹੁਤ ਧੁੱਪ ਸੀ। ਮੈਂ ਕਿਹਾ ਦੇਖਿਆ ਫਿਰ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਲੇਟ ਜਾਓ ਥੋੜ੍ਹਾ ਜਿਹਾ। ਵੀਡੀਓ ਤੁਹਾਨੂੰ ਆਪਾਂ ਕਰਦੇ ਹਾਂ ਐਂਡ, ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ।
ਚੈਨਲ ਤੇ ਨਵੇਂ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ, ਲਾਈਕ ਜ਼ਰੂਰ ਕਰਕੇ ਜਾਇਆ ਕਰੋ ਅਤੇ ਵੀਡੀਓ ਨੂੰ ਫੋਲੋ ਕਰਿਆ ਕਰੋ, ਦੱਸਿਆ ਕਰੋ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿਵੇਂ ਲੱਗਦੀਆਂ ਨੇ। ਮਿਲਦੇ ਹਾਂ ਜੀ ਸੋਹਣੀ ਜੀ ਵੀਡੀਓ ਨਾਲ। ਓਕੇ ਜੀ, ਬਾਏ, ਟੇਕ ਕੇਅਰ।